ਇੱਕ ਸ਼ਹਿਰ ਦੇ ਨਾਮ ਸ਼ਿਵ ਕੁਮਾਰ ਬਟਾਲਵੀ ਜੀ ਦੁਆਰਾ ਲਿਖੀ ਕਵਿਤਾ ਅੱਜ ਅਸੀਂ ਤੇਰੇ ਸ਼ਹਿਰ ਹਾਂ ਆਏ ਤੇਰਾ ਸ਼ਹਿਰ ਜਿਉ ਖੇਤ ਪੋਲੀ ਦਾ ਜਿਸ ਦੇ ਸਿਰ ਤੋਂ ਪੁੰਨਿਆਂ ਦਾ ਚੰਨ ਸ਼ਮਲ ਰੁੱਖ ਦੀ ਫੱਬੀ ਵਾਕਣ ਉੜਦਾ ਤੁਰਿਆ ਜਾਏ ਇਹ ਸੜਕਾਂ ਤੇ ਸੁੱਤੇ ਸائے ਵਿੱਚ ਵਿੱਚ ਚਿੱਤ ਕਵਰਾ ਜਿਹਾ ਚਾਨਣ ਜਿੱਕਣ ਹੋਵੇ ਚੌਂਕ ਪੂਰੇ ਆ ਧਰਤੀ ਸ਼ੈਤ ਨਹਾ ਕੇ ਬੈਠੀ ਚੰਨ ਦਾ ਚੌਂਕ ਗੁੰਦਾ ਕੇ ਜਿੱਕਣ ਹੋਵਣ ਵਲ ਵਧਾਏ ਅੱਜ ਰੁੱਤਾਂ ਨੇ ਵਟਣਾ ਮੱਲਿਆ ਚਟਾ ਚੰਨ ਵਿਆਹਿਆ ਚੱਲਿਆ ਰੁੱਖਾਂ ਦੇ ਗਲ ਲੱਗ ਲੱਗ ਪਾਉਣਾ ਇਕਰ ਸ਼ਹਿਰ ਤੇਰੇ ਚੋਂ ਲੰਗਣ ਜਿੱਕਣ ਤੇਰੇ ਧਰਮੀ ਵਾਵਲ ਤੇਰੇ ਗੌਣ ਬਿਠਾਏ ਸੁੱਤਾ ਘੂਕ ਮੋਤੀਏ ਰੰਗਾ ਚੰਨਣ ਤੋਤਾ ਸ਼ਹਿਰ ਆ ਤੇਰਾ ਜਿੱਕਣ ਤੇਰਾ ਹੋਵੇ ਡੋਲਾ ਅੰਬਰ ਜਿੱਕਣ ਤੇਰਾ ਵੀਰਾ ਬੰਨੇ ਵਾਹੀ ਚੰਨ ਕਲੀਰਾ ਤਾਰੇ ਸੋਟ ਕਰਾਏ ਅੱਜ ਦੀ ਰਾਤ ਮੁਬਾਰਕ ਤੈਨੂੰ ਹੋਏ ਮੁਬਾਰਕ ਅੱਜ ਦਾ ਸਹਿਆ ਅਸੀਂ ਤਾਂ ਸ਼ਹਿਰ ਤੇਰੇ ਦੀ ਜੂ ਵਿੱਚ ਮੁਰਦਾ ਦਿਲ ਇੱਕ ਦੱਬਣੇ ਆਏ ਸ਼ਹਿਰ ਕੀ ਜਸਤੇ ਸਰ ਤੋ ਪੀੜਾ ਚੰਨ ਨਿਰਾ ਤੇਰੇ ਮੁਖੜੇ ਵਰਗਾ ਸ਼ਮਲ ਰੁੱਖ ਦੀ ਫੱਬੀ ਬੱਕਣ ਉੜਦਾ ਤੁਰਿਆ ਜਾਏ ਜਿਸ ਨੂੰ ਪੀੜੇ ਨਿਆਣੀ ਮੇਰੀ ਮਾਈ ਬੁੱਢੀ ਬੱਕਣ ਫੜਫੜ ਫੋਕਾਂ ਮਾਰੇ ਉਡਾਏ ਭੱਜ ਭੱਜ ਪੌਲੀ ਦੇ ਖੇਤਾਂ ਵਿੱਚ ਅੱਜ ਅਸੀਂ ਤੇਰੇ ਸ਼ਹਿਰਿਆਂ ਆਏ ਅੱਜ ਅਸੀਂ ਤੇਰੇ ਸ਼ਹਿਰਿਆਂ ਹੈ ਥੈਂਕ ਯੂ ਜੀ